ਕਰਮ ਨਾ ਜਾਣਾ ਸਾਰ ਨ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੇ ਕਵਨ ਯੋਗ ਕਵਨ ਗਿਆਨ ਧਿਆਨ ਕਵਨ ਵਿਦ ਉਸਤਤ ਕਰੀਐ ਸਿੱਧ ਸਾਧਕ ਤੇ ਤੀਸ ਕੋਰ ਤਿਰਕੀ ਮਨ ਪਰੀਐ ਬ੍ਰਹਮਾਦਿਕ ਸਨਕਾਦ ਸ਼ੇਖ ਗੁਣ ਅੰਤ ਨ ਪਾਏ ਅਗੋਂ ਗਇਓ ਨਹੀਂ ਜਾਏ ਪੂਰ ਸਰਬ ਰਹਿਓ ਸਮਾਏ ਜਿਹੇ ਕਾਟੀ ਸਿਲਕ ਦਿਆਲ ਪ੍ਰਭ ਸੇ ਜਨ ਲੱਗੇ ਭਗਤੇ ਹਰ ਗੁਰੂ ਨਾਨਕ ਜਿਨ ਪਰਸਿਆ ਸੇਤ ਉਤ ਸਦਾ ਮੁਕਤੇ ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਏ ਕੇ ਮੱਕਾ ਮਦੀਨਾ
ਚੌਰਾਸੀ ਆਨੰਦ
ਜਗਤ ਵਿੱਚ ਕਲ ਧਾਰਨ ਗੁਰੂ ਨਾਨਕ ਆਇਆ। ਭਾਇਆ ਆਨੰਦ ਜਗਤ ਵਿੱਚ ਕਲ ਧਾਰਨ ਗੁਰੂ ਨਾਨਕ ਆਇਆ। ਹਿੰਦੂ ਮੁਸਲਮਾਨ ਨੇ ਵਾਇਆ, ਹਿੰਦੂ ਮੁਸਲਮਾਨ ਨੇ ਵਾਇਆ, ਰਾਗ ਰਾਗ ਨੇ ਮੰਗਲ ਗਾਇਆ, ਰਾਗ ਰਾਗ ਨੇ ਮੰਗਲ ਗਾਇਆ, ਰਾਗ ਰਾਗ ਨੇ ਸਤਿਗੁਰ ਮੇਰਾ ਸਭ ਸੇ ਕਦਾਤਾ। ਸਤਿਗੁਰ ਮੇਰਾ ਸਭ ਸੇ ਕਦਾਤਾ, ਸਤਿਗੁਰ ਮੇਰਾ ਸਭ ਸੇ ਕਦਾਤਾ, ਸਭ ਸੇ ਕਦਾਤਾ, ਸਭ ਸੇ ਕਦਾਤਾ, ਸਤਿਗੁਰ ਕਦਾਤਾ, ਸਭ ਸੇ ਕਦਾਤਾ, ਸਤਿਗੁਰ ਮੇਰਾ ਸਭ ਸੇ ਕਦਾਤਾ, ਸਤਿਗੁਰ ਮੇਰਾ ਸਭ ਸੇ ਕਦਾਤਾ, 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 ਸਤਿਗੁਰ ਮੇਰਾ ਪੁਰਖ ਵਿਦਾਤਾ, ਸਤਿਗੁਰ ਮੇਰਾ ਪੁਰਖ ਵਿਦਾਤਾ, ਪੁਰਖ ਵਿਦਾਤਾ, ਸਭ ਸੇ ਕਦਾਤਾ, ਸਭ ਸੇ ਕਦਾਤਾ, ਸਭ ਸੇ ਕਦਾਤਾ, ਸਭ ਸੇ ਕਦਾਤਾ, ਸਤਿਗੁਰ ਮੇਰਾ
Sabse kada, sabse kada, sabse kada.
ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ, ਵਜਨ ਤਾਲ ਮਿਰਦੰਗ ਰਬਾਬਾ, ਵਜਨ ਤਾਲ ਮਿਰਦੰਗ ਰਬਾਬਾ, ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ, ਗੰਗ ਬਨਾਰਸ ਹਿੰਦੂਆਂ, ਮੁਸਲਮਾਨਾਂ ਮੱਕਾ ਕਾਬਾ, ਗੰਗ ਬਨਾਰਸ ਹਿੰਦੂਆਂ, ਮੁਸਲਮਾਨਾਂ ਭਗਤ ਵਛਲ ਹੋਏ ਆਇਆ, ਪਦ ਤੇ ਉਦਾਰਨ ਅਜਬ ਅਜਾਬ, ਭਗਤ ਵਛਲ ਹੋਏ ਆਇਆ, ਕਵੀ
ਵਰਣ ਇੱਕ ਵਰਣ ਹੋਏ ਸਾਧ ਸੰਗ ਮਿਲ ਹੋਏ ਤਰਾਬਾ ਚੰਦਨ ਵਾਸ ਬਨਸਪਤ ਚੜੇ ਸੁਮੇਰ ਪਰ ਸਿੱਧ
ਮੋਰਾ ਸ਼ੀਸ਼ ਗੋਰਖ ਆਦ ਮਨ ਅੰਦਰ ਗਣਤੀ ਵਰਤਾਈ ਪੁੱਛਣ ਸਿੱਧ ਸੁਣ ਬਾਲਿਆ ਕੌਣ ਸ਼ਕਦ ਤੋਂ ਇੱਥੇ ਲਿਆਈ ਹਉ ਜਪਿਆ ਪਰਮੇਸ਼ਰੋ ਸਿੱਧ ਸੁਣ ਬਾਲਿਆ ਆਪਣਾ ਨਾਮ ਤੇ ਬਤਾਈ ਪੁੱਛਣ ਸਿੱਧ ਸੁਣ ਬਾਲਿਆ ਆਪਣਾ ਨਾਮ ਤੇ ਬਤਾਈ ਬਾਬਾ ਆਖੇ ਨਾਥ ਜੀ ਨਾਨਕ ਨਾਮ ਜਪੇ ਗਦ ਪਾਏ ਨੀਚ ਕਹਾਏ ਘਰ ਆਏ ਘਰ ਘਰ ਬਾਬਾ ਕਾਵੇ ਚੰਦਰਮਾ ਕੂੜਿਆਰਾ ਕੂੜ ਅਮਾਵਸ ਵਰਤਿਆ ਪਾਲਣ ਚੜਿਆ ਸੰਸਾਰ ਪਾਪ ਗਿਰਾਤੀ ਪ੍ਰਿਥਵੀ ਤੌਲ ਕੜਾ ਧਰ ਹੇਠ ਯੋਗੀ ਗਿਆਨ ਵਿਹੂਣਿਆ ਨਿਸ ਦਿਨ ਅੰਗ ਗਾਏ ਨਛਾਰਾ ਸਿੱਧ ਸਭ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ ਯੋਗੀ ਗਿਆਨ ਵਿਹੂਣਿਆ ਨਿਸ ਦਿਨ ਅੰਗ ਲਗਾਏ ਨਛਾ ਬਾਜ ਗੁਰੂ ਡੂਬਾ ਜਗ ਸਾਰਾ ਬਾਜ ਗੁਰੂ ਡੂਬਾ ਜਗ ਸਾਰਾ ਕਰ ਕਰ ਖੱਪਰ ਦਿੱਤਾ ਨਾਥ ਜੀ ਪਾਣੀ
ਪ੍ਰਕਾਸ਼ ਪੁਰਬ ਸਰਬ ਸੰਸਾਰ ਗੁਰੂ ਨਾਨਕ ਨਾਮ ਲੇਵਾ ਸ਼ੁਕਰਾਨੇ ਵਜੋਂ ਮਨਾ ਰਹੇ ਹਨ। ਬਾਬਾ ਜਗਤ ਵਿੱਚ ਅਵਤਾਰ ਧਾਰਨ ਕਰਕੇ ਆਇਆ ਤਾਂ ਅਵਤਾਰ ਧਾਰਨ ਦੇ ਕਾਰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਾਣੀ ਦੇ ਅੰਦਰ ਅਤੇ ਭਾਈ ਗੁਰਦਾਸ ਸਾਹਿਬ ਨੇ ਬੜੇ ਸੁੰਦਰ ਫਰਮਾਨ ਕੀਤੇ, ਕਲ ਕਾਤੀ ਰਾਜੇ ਕਾਸਾਈ। ਸਮੇਂ ਦੇ ਹਾਲਾਤ ਕੈਸੇ ਸਨ, ਰਾਜਾ ਕੈਸਾ ਸੀ, ਪ੍ਰਜਾ ਕੈਸੀ ਸੀ। ਗਿਆਨ ਵਿਹੂਣਾ ਗਾਵੈ ਗੀਤ, ਗਿਆਨ ਤੋਂ ਬਗੈਰ ਮਨੁੱਖ ਸਿਫਤ ਕਰਦਾ ਸੰਸਾਰ ਦੀ। ਇਸੇ ਤਰ੍ਹਾਂ ਹੀ ਕਹਿੰਦੇ ਜਿਵੇਂ ਭੁੱਖੇ ਮੁੱਲਾਂ ਘਰੇ ਮਸੀਤ, ਮੱਖੱਡੂ ਹੋਏ ਕਹਿ ਕੰਨ ਪੜਾਏ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਸ ਇਸੇ ਤਰ੍ਹਾਂ ਹੀ ਸੀ। ਜੇ ਮੌਲਵੀ ਭੁੱਖਾ ਮਰਦਾ ਹੋਵੇ ਤਾਂ ਕਹੀਏ ਮਸੀਤੇ ਨਹੀਂ ਗਿਆ, ਕਹਿਣ ਲੱਗਾ ਘਰ ਹੀ ਮਸੀਤ। ਗਿਆਨ ਵੀ ਹੋਣਾ ਗਾਵੇ ਗੀਤ, ਗਿਆਨ ਤੋਂ ਬਗੈਰ ਮਨੁੱਖ ਜਿਹੜਾ ਹੈ ਗੀਤ ਗਾਵੇ,
ਜੇ ਅੱਖਰ ਹੀ ਨਹੀਂ ਤੇ ਅੱਖਰਾਂ ਤੋਂ ਬਗੈਰ ਸੰਗੀਤ ਕਿਵੇਂ ਅਲਾਪਿਆ ਜਾਵੇ ਭਾਈ? ਸਤਿਗੁਰੂ ਕਹਿੰਦੇ ਜਿਵੇਂ ਕਿਸੇ ਲਿਰਿਕ ਤੋਂ ਬਗੈਰ ਗਾਇਨ ਗਾਇਆ ਨਹੀਂ ਜਾਂਦਾ, ਜੇ ਕਵਿਤਾ ਨਾ ਹੋਵੇ, ਕਾਵਿ ਬੰਧ ਨਾ ਹੋਵੇ, ਸ਼ੈਲੀ ਨਾ ਹੋਵੇ ਤੇ ਗਾਏਗਾ ਕੀ ਮਨੁੱਖ? ਗਿਆਨ ਵਿਹੂਣਾ। ਤੀਰ ਹੈ ਨਹੀਂ, ਕਮਾਨ ਪਕੜਿਆ ਹੱਥ ਵਿੱਚ ਤੇ ਇਉਂ ਹੀ ਉਲਾਰੀ ਜਾਂਦਾ। ਤੀਰ ਤਾਂ ਹੈ ਨਹੀਂ, ਕਮਾਨ ਤਾਂ ਵੈਸੇ ਹੀ ਉਲਾਰ ਕੇ ਖੜਾ। ਬੋਲ ਹੈ ਨਹੀਂ ਅੱਖਾਂ ਨਾਲ ਤੇ ਹੱਥਾਂ ਨਾਲ ਇਸ਼ਾਰੇ ਕਰਦਾ ਪਿਆ ਮਨੁੱਖ। ਤੇ ਪਾਤਸ਼ਾਹ ਕਹਿੰਦੇ ਸੰਸਾਰ ਦੀ ਹਾਲਤ ਕੇਵਲ ਇੰਨੀ ਸੀ ਕਿ ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਘਰੇ ਮਸੀਤ, ਮੱਖੱਡੂ ਹੋਏ ਕਹਿ ਕੰਨ ਪੜਾਏ, ਜੇ ਕੋ ਪੁੱਛੇ ਤਾਂ ਪੜ ਸੁਣਾਏ। ਉਹ ਕਹਿੰਦੇ ਕੰਨ ਕਿਉਂ ਪੜਾਏ ਨੇ? ਜੋਗੀ ਹੈ? ਜੋਗੀ ਤਾਂ ਹੈ ਨਹੀਂ, ਮਸਤਾਨ ਹੈ। ਦੁਨੀਆਂ ਦੇ ਅੰਦਰ ਐਸਾ ਮਨੁੱਖ ਕੰਨ ਪੜਾ ਕੇ ਆਪਣੇ ਆਪ ਨੂੰ ਦੁਨੀਆਂ ਦੇ ਅੰਦਰ ਉਹ ਅਵਗਣਿਆਰੀ ਦੁਨੀਆਂ ਦੇ ਵਿੱਚ ਪ੍ਰਵੇਸ਼ ਕਰਦਾ, ਕੰਨ ਪੜਾ ਲੈਂਦਾ, ਨਾ ਤਾਂ ਜੋਗੀ ਹੈ, ਮੱਖੱਟੂ ਬਣ ਜਾਂਦਾ। ਮੱਖੱਟੂ ਹੋ ਕੇ ਕੰਨ ਪੜਾਏ, ਜੇ ਕੋ ਪੁੱਛੇ ਤਾਂ ਪੜ ਸੁਣਾਏ। ਤੇ ਪਾਤਸ਼ਾਹ ਜੀ ਨੇ ਫੁਰਮਾਨ ਕੀਤਾ, ਕਹਿੰਦੇ ਕੱਲ ਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ ਉੱਡ ਰਿਹਾ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਕੂੜ ਦੀ ਅਮਾਵਸ ਦੇ ਰਾਤ ਦੇ ਘੁੱਪ ਅੰਧੇਰੇ ਦੇ ਅੰਦਰ ਚਾਨਣ ਕਿੱਥੋਂ ਹੋਵੇ? ਅਗਿਆਨਤਾ ਛਾਈ ਪਈ ਹੈ, ਮਨੁੱਖ ਵਿਚਾਰੀ ਹੈ, ਮਨੁੱਖ ਚੋਰੀ ਕਰਦਾ ਹੈ, ਪਾਪੀ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਨੇ ਵੱਡੇ ਵੱਡੇ ਆਪਣੇ ਆਸ਼ਰਮ ਬਣਾਏ, ਜਿਨ੍ਹਾਂ ਦੇ ਨਾਮ ਦੇ ਅੰਦਰ ਦੁਨੀਆਂ ਚੱਲਦੀ ਸੀ, ਗੁਰਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਜਗ੍ਹਾ 'ਤੇ ਜਾ ਕੇ ਪਹਿਲਾਂ ਅਟੈਕ ਕੀਤਾ। ਬਾਬੇ ਨੇ ਚੜ੍ਹਿਆ ਸੋਧਨ ਧਰਤ ਲੁਕਾਈ, ਜਾ ਕੇ ਉਹਨਾਂ ਦੇ ਆਸ਼ਰਮ ਉਹਨਾਂ ਦੇ ਇਲਾਕੇ ਦੇ ਅੰਦਰ ਅਟੈਕ ਕੀਤਾ। ਹਰਿਦੁਆਰ ਗਏ, ਰੁਕੋ ਹੈ ਪੰਡਿਤ ਤੇ ਮੌਲਵੀਆਂ ਨੂੰ, ਪੰਡਿਤ ਤੇ ਬ੍ਰਾਹਮਣਾਂ ਨੂੰ ਦੇਖਿਆ ਪਾਤਸ਼ਾਹ ਨੇ। 84 ਸਿੱਧ ਪਹਾੜਾਂ ਦੇ ਉੱਪਰ ਬੈਠੇ ਨੇ, ਇਹ ਵੀ ਰੁਕੇ ਹੋਏ ਹਨ, ਇਹਨਾਂ ਨੂੰ ਵੇਖਿਆ ਪਾਤਸ਼ਾਹ ਨੇ। ਸੱਜਣ ਠੱਗ ਦੀ ਹਵੇਲੀ ਵੱਲ ਗਏ, ਉੱਥੇ ਵੀ ਉਹ ਮਨੁੱਖ ਰੁਕਿਆ ਹੋਇਆ, ਬਾਹਰੋਂ ਸੱਜਣ ਕਹਾ ਰਿਹਾ, ਅੰਦਰੋਂ ਤਾਂ ਠੱਗ ਬਿਰਤੀ ਹੈ। ਮਨੁੱਖ ਦੀ ਬਿਰਤੀ ਕੇਵਲ ਇਹਨਾਂ ਚਾਰ ਚੀਜ਼ਾਂ ਦੇ ਵਿੱਚ ਹੀ ਕੰਮ ਕਰਦੀ ਹੈ, ਧਰਮੀ ਮਨੁੱਖ, ਪੰਡਿਤ ਅਤੇ ਉਹਨਾਂ ਪਾਂਡਿਆਂ ਦੀ ਤਰ੍ਹਾਂ ਜਿਵੇਂ ਹਰਿਦੁਆਰ ਦੇ ਵਿੱਚ ਸਨ ਕਿ ਸੂਰਜ ਨੂੰ ਪਾਣੀ ਝੱਟੀ ਜਾਓ, ਨਾ ਕੋਈ ਫਾਇਦਾ ਨਾ ਕੋਈ ਨਾ ਲਾਭ। ਦੂਜਾ ਪੱਖ, ਗੁਰਦੇਵ ਸੱਚੇ ਪਾਤਸ਼ਾਹ ਨੇ ਕਿਹਾ, ਹਵੇਲੀਆਂ ਤਾਂ ਬੜੀਆਂ ਚੰਗੀਆਂ, ਲਿਬਾਸ ਤਾਂ ਤੇਰੇ ਬੜੇ ਚੰਗੇ ਨੇ, ਪਰ ਤੇਰੇ ਅੰਦਰ ਜਿਹੜੀ ਠੱਗ ਬਿਰਤੀ ਹੈ ਨਾ, ਉਹ ਮਨੁੱਖਾ, ਤੇਰੇ ਅੰਦਰ ਜਿਹੜੀ ਠੱਗ ਬਿਰਤੀ ਹੈ, ਬਾਹਰੋਂ ਸੱਜਣ ਅਤੇ ਅੰਦਰੋਂ ਠੱਗ। ਤੀਜਾ ਪੱਖ ਗੁਰਦੇਵ ਨੇ ਕਿਹਾ, ਕਹਿੰਦੇ ਹੈ ਤੂੰ ਕੌਡਾ, ਤੇਰਾ ਨਾਮ ਕੌਡਾ, ਸੁਭਾਅ ਤੇਰਾ ਵੀ ਰਾਕਸ਼ ਵਾਲਾ, ਤੂੰ ਬੰਦੇ ਖਾਨਾ, ਛੱਡਦਾ ਹੀ ਕਿਸੇ ਨੂੰ ਨਹੀਂ। ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਰੇ ਦੇ ਸਾਰੇ ਜਵਾਬ ਆਸਾ ਦੀ ਵਾਰ, ਮਾਨਸ ਖਾਣੇ ਰਾਕਸ਼ਸ, ਕੌਡੇ ਵਾਲਾ ਸੁਭਾਅ ਹੈ ਤੇਰਾ, ਮਾਨਸ ਖਾਣੇ ਕਰੇ ਨਵਾਜ, ਛੁਰੀ ਵਗਾਇਨ ਤਿੰਨ ਗਲਤਾਗ, ਤਿੰਨ ਘਰ ਬ੍ਰਾਹਮਣ ਪੂਰੇ ਨਾਦ, ਆਪ ਛਾੜਾ ਧਰਤੀ ਨਾਲ। ਮਹਾਰਾਜ ਸੱਚੇ ਪਾਤਸ਼ਾਹ ਨੇ ਆਸਾ ਦੀ ਵਾਰ ਦੇ ਅੰਦਰ ਇਹ ਸਾਰੇ ਦੇ ਸਾਰੇ ਗੁੱਧੇ ਭੇਦਾਂ ਦਾ ਜਵਾਬ ਗੁਰਦੇਵ ਨੇ ਦੇ ਦਿੱਤਾ। ਮਦੀਨੇ ਅੰਦਰ ਗਏ, ਖਾਨਖਾਹ ਦੇ ਅੰਦਰ ਗਏ,
ਤਾਂ ਗੁਰਦੇਵ ਪਾਤਸ਼ਾਹ ਨੇ ਕਿਹਾ ਸ਼ਾਇਦ ਇੱਥੇ ਕੋਈ ਜਾਗਦਾ ਹੋਏਗਾ, ਕੋਈ ਜਾਗਦਾ ਹੋਏਗਾ। ਤਾਂ ਗਰੀਬ ਨਵਾਜ ਪਾਤਸ਼ਾਹ ਨੇ ਦੇਖਿਆ ਜਾਗਦੇ ਨੇ ਜਾਂ ਸੁੱਤੇ ਨੇ, ਅਤੇ ਫਿਰ ਆਪਣੇ ਪੈਰ ਜਿਵੇਂ ਭਾਈ ਗੁਰਦਾਸ ਸਾਹਿਬ ਨੇ ਕਿਹਾ ਖੁਦਾ ਦੇ ਘਰ ਵੱਲ ਕਰਕੇ ਸੌ ਗਏ। ਉੱਥੇ ਵੀ ਕੋਈ ਜਾਗਦਾ ਹੋਇਆ ਨਜ਼ਰ ਨਾ ਆਇਆ, ਗਿਆਨ ਦੀ ਜਾਗਰਤ ਅਵਸਥਾ ਦੇ ਵਿੱਚ ਨਜ਼ਰ ਨਾ ਆਇਆ, ਬਲਕਿ ਅਗਿਆਨਤਾ ਦੇ ਮੋਹ ਅੰਧੇਰੇ ਦੇ ਅੰਦਰ ਸੁੱਤੇ ਹੋਏ, ਧਰਮ ਦੀ ਸ਼ਰ੍ਹਾ ਦੇ ਅੰਦਰ ਬੰਨੇ ਹੋਏ ਮਨੁੱਖ ਆ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਲੱਤ ਮਾਰੀ ਜ਼ੋਰ ਦੀ, ਉਹ ਕਾਫਰਾ ਤੈਨੂੰ ਅੱਲਾ ਦਾ ਘਰ ਨਜ਼ਰ ਨਹੀਂ ਆਉਂਦਾ। ਅਤੇ ਪਾਤਸ਼ਾਹ ਕਹਿੰਦੇ ਅੱਲਾ ਤਾਂ ਤੇਰੇ ਹਿਰਦੇ ਵਿੱਚ ਵੀ, ਅੱਲਾ ਤਾਂ ਇਸ ਪਾਸੇ ਵੀ ਹੈ, ਤੂੰ ਦਿਸ਼ਾ ਵਿੱਚ ਮੰਨ ਕੇ ਬਹਿ ਗਿਆ। ਕਿਸ ਪਾਸੇ ਨਹੀਂ ਅੱਲਾ ਦਾ ਘਰ, ਖੁਦਾਈ ਕਿਸ ਪਾਸੇ ਨਹੀਂ, ਜਿਸ ਪਾਸੇ ਖੁਦਾਈ ਨਹੀਂ ਉਸ ਪਾਸੇ ਮੇਰੇ ਪੈਰ ਚੁੱਕ ਕੇ ਤੂੰ ਕਰ ਦੇ। ਮੈਂ ਤੇ ਥੱਕਾ ਸਾਂ ਮੈਂ ਉੱਠ ਬੋਲਿਆ, ਬਸ ਮਾਫ ਮੈਨੂੰ ਕਰ ਦਿਓ, ਜਿੱਧਰ ਖੁਦਾ ਦਾ ਘਰ ਨਹੀਂ ਚੁੱਕ ਪੈਰ ਉੱਧਰ ਕਰ ਦਿਓ। ਬਾਬੇ ਪਸਾਰੇ ਪੈਰ ਕੀ ਗੜ ਭਰਮ ਦਾ ਸੀ, ਟੁੱਟ ਗਿਆ ਮਨ ਫਿਰ ਗਏ ਲੋਕਾਂ ਕਿਹਾ ਸੱਚਮੁੱਚ ਹੀ ਮੱਕਾ ਫਿਰ ਗਏ। ਅੱਜ ਤੱਕ ਮਨ ਜਿਹੜਾ ਹੈ ਮਨੁੱਖ ਦਾ ਉੱਥੇ ਹੀ ਅਟ ਗਿਆ, ਚੱਲਿਆ ਹੀ ਨਹੀਂ। ਅਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛਿਆ, ਕਹਿਣ ਲੱਗੇ ਬਾਬਾ ਫਿਰ ਇਹ ਮਨ ਫਿਰੇ ਕਿਵੇਂ? ਮਨ ਫੇਰਨ ਦੀ ਕੋਈ ਦਵਾਈ ਹੈਗੀ ਕਿ ਮਨ ਉਲਟਾ ਚੱਲ ਪਵੇ ਜਾਂ ਮਨ ਜਿਹੜਾ ਆਪਣੀ ਵਿਪਰੀਤ ਬਿਰਤੀ ਵਿੱਚ ਆ ਜਾਏ? ਤਾਂ ਪਾਤਸ਼ਾਹ ਕਹਿੰਦੇ ਘਰ ਘਰ ਅੰਦਰ ਬਹਿ ਕੇ ਉਸ ਪਰਮਾਤਮਾ ਦੀ ਸਿਫਤ ਕਰੋ। ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਰਦੰਗਰ। ਬਾਬਾ ਜਿੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਗਏ ਆਪ ਜੀ ਨੇ ਗਾਇਆ, ਅਤੇ ਗਾ ਕੇ ਹਿਰਦਿਆਂ ਨੂੰ ਹਲੂਣ ਕੇ ਰੱਖ ਦਿੱਤਾ, ਅਤੇ ਜਿਉਂ ਜਿਉਂ ਹਿਰਦੇ ਸਤਨਾਮ ਦੀ ਬਾਣੀ ਦਾ ਪ੍ਰਕਾਸ਼ ਸੁਣਦੇ ਚਲੇ ਗਏ, ਬਾਣੀ ਦੇ ਅੰਦਰ ਇਤਨੀ ਅਗਨ ਕਿ ਬਾਣੀ ਦੀ ਉਹ ਗੱਲ ਸੁਣਦਿਆਂ ਸੁਣਦਿਆਂ ਪੱਥਰ ਜਿਹੇ ਹਿਰਦੇ ਮੋਮ ਹੋਣੇ ਚਲੇ ਹੋ ਗਏ, ਔਰ ਮੋਮ ਬਣ ਗਏ। ਅਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੇ ਸੰਸਾਰ ਨੂੰ ਅੱਜ ਦੇ ਦਿਨ ਪ੍ਰਕਾਸ਼ ਲੈ ਕੇ ਜਗਤ ਦੇ ਅੰਦਰ ਸੱਚੇ ਨਾਮ ਦਾ ਸੰਦੇਸ਼ ਦਿੱਤਾ। ਅੱਜ ਵੀ ਔਰ ਕੱਲ੍ਹ ਵੀ ਲਗਾਤਾਰ ਇੱਥੇ ਦੀਵਾਨ ਚੱਲਣੇ ਹਨ, ਦਿਨ ਦੇ ਵੀ ਰਾਤ ਦੇ ਵੀ ਆਪਾਂ ਹਾਜ਼ਰੀਆਂ ਭਰਨੀਆਂ ਹਨ। ਬੜਾ ਸੁਭਾਗ ਮਿਲਿਆ ਆਪ ਜੀ ਦੇ ਮੁੜ ਦਰਸ਼ਨ ਕਰਨ ਦਾ, ਕਿਉਂਕਿ ਅਸੀਂ ਕਾਫੀ ਲੰਮਾ ਟੂਰ ਜਿਹਾ ਲਾ ਕੇ ਜੀ, ਕੱਲ੍ਹ ਹੀ ਸਰੀ ਕੈਨੇਡਾ ਤੋਂ ਆਏ, ਉੱਧਰ ਕਾਫੀ ਠੰਡ ਹੈ, ਉੱਧਰੋਂ ਆਏ ਹਾਂ, ਅਤੇ ਇੱਥੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਦੋ ਦਿਨ ਦੀ ਹਾਜ਼ਰੀ, ਫਿਰ ਆਪ ਜੀ ਦੇ ਦੀਦਾਰਾਂ ਵਾਸਤੇ ਮੁੜ ਕੇ ਫਿਰ ਆਪਣੇ ਦੇਸ਼ ਦੀ ਯਾਤਰਾ। ਗੁਰੂ ਰਾਮਦਾਸ ਜੀ ਦੇ ਚਰਨ ਪਰਸ ਨੇ ਜਗ੍ਹਾ ਜਗ੍ਹਾ ਜਾ ਕੇ ਸੱਚੇ ਪਾਤਸ਼ਾਹ ਜੀ ਦੀ ਅਸੀਸ ਬਾਣੀ ਦੀ ਲੈ ਕੇ ਅਤੇ ਸ਼ਬਦ ਦਾ ਪ੍ਰਚਾਰ ਕਰਨਾ। ਪਾਤਸ਼ਾਹ ਕਹਿ ਰਹੇ ਨੇ ਆਓ, ਜਿਵੇਂ ਫਰਮਾਨ ਕਰਦੇ ਆ, ਕਹਿੰਦੇ ਨੇ ਘਰ ਘਰ ਬਾਬਾ ਗਾਵੀਐ ਮਿਰਦੰਗਰ ਬਾਬਾ ਕਰ ਕਰ।
ਕਿਉਂਕਿ ਆਪਾਂ ਉਸ ਗੁਰਦੇਵ ਜੀ ਦਾ ਜਨਮ ਦਿਹਾੜਾ ਇੱਕੋ ਇੱਕ ਮੁਰਸ਼ਦ ਦੁਨੀਆ ਦਾ ਹੋਇਆ, ਇੱਕੋ ਇੱਕ ਗੁਰੂ ਹੋਇਆ ਜਿਸ ਨੇ ਆਪਣਾ ਨਹੀਂ ਨਿਰੰਕਾਰ ਦਾ ਇਲਮ ਔਰ ਗਾਇਆ ਵੀ ਰਾਗ ਦੇ ਨਾਲ, ਔਰ ਨਾਲ ਜਿਸ ਨੂੰ ਦੁਨੀਆ ਕਹਿੰਦੀ ਸੀ ਇਹ ਨੀਚ ਜਾਤ ਦਾ ਮਨੁੱਖ ਹੈ, ਉਸ ਡੂਮ ਮਰਾਸ਼ੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਭਾਈ ਮਰਦਾਨੇ ਨੂੰ ਨਾਲ ਲੈ ਕੇ ਜਗਤ ਦੀ ਫੇਰੀ 'ਚ ਗਏ, ਜਿੱਥੇ ਜਿੱਥੇ ਆਪ ਜੀ ਨੇ ਸੰਦੇਸ਼ ਦਿੱਤਾ ਕਿ ਉਹ ਲੋਕ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿੰਨ ਕਹਿ ਸੰਗ ਸਾਥ, ਵੱਡਿਆਂ ਸੋ ਕਿਆਰੀ ਉਪਦੇਸ਼ ਦੇ ਕੇ ਆਪ ਜੀ ਨੇ ਜਗਤ ਨੂੰ ਠਾਰਿਆ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।